सत श्री अकाल जी, मैं कुलदीप सिंह धालीवाल, पंजाब के खेतीबाड़ी मंत्री, तुहाडे नाल दो चार जिहड़ियां विचार चर्चा करनी चाहुंदा। मैं इस वेले चंडीगढ़ अपने कंट्रोल रूम दे विच बैठा और कंट्रोल रूम तो मैं मतलब जिहड़ा पिछले दिनां च पंजाब दे वख-वख हिस्सिआं च जाके दौरे दौरान जदों गिरदावरी का काम देखिआ ते मैं बहुत सारे किसानां नूं अपना नंबर जिहड़ा वट्सअप नंबर दे के आया ही 93093888088। मैं तुहानू ये गल बेनती की कि जे किसी की गिरदावरी रुक जाए, जे नहीं हो रही, जब उत्थे कोई अफसर नहीं पहुंचा, वह मैनू तुसीं तुरंत मैसेज करो। मैं कल्ले कल्ले का मैसेज पढ़दा और उस मैसेज का आंसर भी करदा ते अफसरां नू हदायत भी करदा। सो अज मेरे कोल कोई 16 जिले दीआं शिकायतां जिहड़ियां कल परसों दो दिन दे विच आईआं ते मैं संबंधित जिलों के डीसी साहबान नूं ये बेनती करनी चाहुंदा कि काम बहुत अच्छा हो रहा, पर जिथे किते जिथे भी कहे साडे किसान ने सानू शिकायत भेजी आ, मैं उन्हां दे बारे च जिहड़ा ब्यूरोक्रेसी दे जानकारी लैणी चाहुंदा। और किसानां नूं मैं इस गल दा विश्वास दिवाउणा कि तुसीं घबराउणा नहीं, तुहाडी गिरदावरी हर हालत दे विच होऊगी। अज नहीं होएगी, कल होएगी, कल नहीं होएगी, परसों होएगी, क्योंकि मैं कई थावां ते जाके देखिया सीगा कि कई साडे पटवारी जिहड़े आ उन्हां को 20-20 पिंड ने, किसी को 10 पिंड ने, किसी को 15 पिंड ने, किसी को 6 पिंड आ, ते लाजमी गिरदावरी करदा उन्हां नूं टाइम लग रहा। कल क्योंकि मुख्यमंत्री साहब 13 तरीक नूं जिहड़ा पहला चैक जिहड़े आ मुआवजे दे चैक जिहड़े कल अबोर दे विच किसानां दे वास्ते जारी कर रहे, सो मैं चाहुंदा कि अज भी जे किते कोई प्रॉब्लम आ उह हल हो जाए। इस करके मैं कुछ चीज़ां जिहड़ियां तुहाडे थ्रू मैं कहणियां चाहुंदा अपने अधिकारियों नूं कि किसी भी तरह उन्हां नूं मैं प्यार नाल भी सत्कार दे नाल भी पहलां भी सब अफसरां नूं बेनती की है, पटवारी, तहसीलदार साहब, गुरदौर साहब, SDM साहब, DC साहब नूं, सब नूं यह बेनती भी की है कि सर किसी भी तरह किसान का नुकसान नहीं होना चाहिए, किसी भी तरह किसान जिहड़ा वो खज्जल खुआर नहीं होना चाहिए। खास तौर पर पटवारी भरावां दे इत्थों पटवारी वीरां नूं मेरी बेनती है कि वह मतलब पहल के आधार पर इस चीज़ को लैन, नहीं तो सरकार जिहड़ी है वो अपनी कानूनी कार्रवाई कर ली मजबूर होगी जे तुसीं किसी को प्रॉब्लम दोगे। और मैं पहले भी दस्सिया कि सरकार की पॉलिसी है जिहड़े जिहड़े साडे अधिकारी चंगा काम कर अं उन्हां दा मान सम्मान भी करांगे, जिहड़े साडे किसानां नूं खिलाफ करनगे उन्हां दे खिलाफ जिहड़ा वो कार्रवाई भी करांगे। पर पंजाब चों बहुत सारियां रिपोर्टां जिहड़ियां पॉजिटिव आ रहियां, कितों कितों थोड़ियां थोड़ियां मतलब जिहड़ियां हैगियां। सो अज जिहड़ियां मेरे को आईआं मलेरकोटले तो एक मतलब जिहड़े फाजिलके तो सब तो पहला मैं करूँगा, सुरिंदर सिंह पिंड पट्टी है, ये पट्टी सदीक तहसील बोर दे आ, इन्हां ने कहा कि साडी मतलब जिहड़ी गिरदावरी नहीं हुई। धर्मवीर सिंह पुत्र भागीरथ पिंड तरंग वाला सदीक तहत ये भी कहिंदे आ साडी गिरदावरी कारण कोई नहीं आया। कृष्णा राणी पत्नी मोहन लाल पिंड तालपुरा जिला फाजिलका कोई भी अफसर गिरदावरी कारण नहीं आया, ये भी कहते साडे नहीं आई। जडविंदर सिंह पिता का नाम गुरदेव सिंह तहसील अबोध, यह भी कहते हैं कि साडे कोई गिरदावरी कारण हाले तक नहीं पुजा। इस तरह हरजिंदर सिंह पुत्र बलबीर सिंह वासी लखेगे मसाब उतार तहसील जलालाबाद, इन्होंने भी कहा कि साडे कोई गिरदावरी कारण नहीं आया। सो मैं मतलब जरा जी साडे डी साहब ने फाजिलका DC सोनू दुग्गल जी उन्होंने मैं बेनती करूँगा कि वह मतलब जे पिंड साहब हाँ सत श्रीकाल जी, की हाल ने मैडम, ठीक हो? पांच पिंड ने भेजा मैं फेसबुक के उत्ते कि उन्होंने को हाले तक मतलब जरा कोई बंदा गिरदावरी कर नहीं गया। हाँ नहीं, एक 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 मैडम पट्टी सदीक पिंड है अब हाँ बोर दे विच, दूजा है पिंड तरंग वाला सदीक ये भी बोर दे विच है, तीजा फाजिलके दे विच है ये पिंड तेलूपुरा है, हाँ ते चौथा पिंड जेड़ा जे वो मतलब इहदा मैं नंबर देना तुहानू ये हाँ जडविंदर सिंह ने इन्हां दा नंबर हैगा ये भी तुहाडे बोर दे विच ने 6284 5 हाँ 7100 5 हाँ एक होर ने तुहाडे लखेगा पिंड है लखेगा लखेगा
ਲੱਖੇ ਗਏ ਲੱਖੇ ਗਏ ਹਾਂ ਹਾਂ ਇੱਥੇ ਵੀ ਚੈੱਕ ਕਰੋ ਇੱਥੇ ਜਿੰਦਰ ਸਿੰਘ ਹਾਂ ਹਾਂ ਜਿੱਥੇ ਨਹੀਂ ਜਾ ਸਕੇ ਆਪਣੇ ਪਟਵਾਰੀ ਸਾਹਿਬ ਇਹਨਾਂ ਨੂੰ ਬੇਨਤੀ ਕਰੋ ਕਿ ਉੱਧਰ ਪਹੁੰਚ ਕੇ ਓਕੇ ਬਾਈ ਅੱਗੇ ਜੀ ਪਟਿਆਲੇ ਤੋਂ ਮੇਰੇ ਕੁਲਵਿੰਦਰ ਸਿੰਘ ਪੁੱਤਰ ਚੰਦ ਸਿੰਘ ਆ ਪਿੰਡ ਰਾਮਨਗਰ ਹਲਕਾ ਰਾਜਪੁਰਾ ਜ਼ਿਲ੍ਹਾ ਪਟਿਆਲਾ ਇਹ ਵੀ ਕਹਿੰਦੇ ਆ ਕਿ ਸਾਡੇ ਕੋਈ ਮਤਲਬ ਪਟਵਾਰੀ ਨਹੀਂ ਆਇਆ ਪ੍ਰੀਤਮ ਸਿੰਘ ਪੁੱਤਰ ਸੀਰੀ ਸਿੰਘ ਪਿੰਡ ਰਾਮਨਗਰ ਹਲਕਾ ਰਾਜਪੁਰਾ ਇਹ ਵੀ ਕਹਿੰਦੇ ਆ ਕਿ ਸਾਡੇ ਕੋਈ ਪਟਵਾਰੀ ਨਹੀਂ ਆਇਆ ਜੀ ਪਟਿਆਲੇ ਗੱਲ ਕਰੋ ਮੈਡਮ ਨਾਲ ਸਤਿ ਸ਼੍ਰੀ ਅਕਾਲ ਮੈਡਮ ਕੀ ਹਾਲ ਜੀ ਬਹੁਤ ਵਧੀਆ ਬਹੁਤ ਵਧੀਆ ਰਾਮਨਗਰ ਪਿੰਡ ਆ ਰਾਜਪੁਰੇ ਦੇ ਲਾਗੇ ਮੈਡਮ ਡੀ ਸਾਹਿਬ ਰਾਮਨਗਰ ਹਾਂ ਇੱਥੇ ਗਰਦਾਵਰੀ ਲਈ ਕੋਈ ਬੰਦਾ ਨਹੀਂ ਗਿਆ ਫੇਸਬੁੱਕ ਤੇ ਮੈਨੂੰ ਉਹਨਾਂ ਨੇ ਲਿਖ ਕੇ ਪਾਇਆ ਹਾਂ ਜੇ ਨਹੀਂ ਗਿਆ ਤੇ ਅੱਜ ਅੱਜ ਭੇਜੋ ਬੰਦੇ ਨੂੰ ਹਾਂ ਆਪਣੇ ਪਟਵਾਰੀ ਹੋਣਾ ਨੂੰ ਭੇਜੋ ਉਹਨਾਂ ਨੂੰ ਠੀਕ ਵਧੀਆ ਢੰਗ ਦੇ ਨਾਲ ਕਰਕੇ ਓਕੇ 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 ਬਾਏ ਓਕੇ ਬਾਏ ਇੱਕ ਸੰਗਰੂਰ ਤੋਂ ਆਈ ਆ ਗੁਰਸੇਵਕ ਸਿੰਘ ਵਾਸੀ ਡੇਲਾ ਥਿਆ ਤਹਿਸਲ ਮੁਨਖ ਹਲਕਾ ਲਹਿਰਾ ਇਹ ਵੀ ਕਹਿੰਦੇ ਆ ਕਿ ਸਾਡੇ ਪਿੰਡ ਕੋਈ ਮਤਲਬ ਜਿਹੜਾ ਗਰਦਾਵਰੀ ਵਾਸਤੇ ਨਹੀਂ ਆਇਆ ਹੁਸਨਦੀਪ ਸਿੰਘ ਪੁੱਤਰ ਦਸਨ ਸਿੰਘ ਪਿੰਡ ਭੱਦਲਗੜ ਤਹਿਸੀਲ ਧੂਰੀ ਇਹ ਵੀ ਕਹਿੰਦੇ ਆ ਕਿ ਅਜੇ ਤੱਕ ਪਟਵਾਰੀ ਨਹੀਂ ਆਇਆ ਹਰਜੀਤ ਸਿੰਘ ਪਿੰਡ ਮਹਿਲ ਚੌਂਕ ਤਹਿਸੀਲ ਸੁਨਾਮ ਇਹ ਵੀ ਕਹਿੰਦੇ ਆ ਕਿ ਅਜੇ ਪਟਵਾਰੀ ਆਇਆ ਨਹੀਂ ਪਰ ਜੇ ਆਇਆ ਤੇ ਨੰਬਰਦਾਰ ਨੂੰ ਨਾਲ ਲੈ ਕੇ ਕੁਛ ਘਰਾਂ ਚ ਗਿਆ ਤੇ ਸਾਡੇ ਵੱਲ ਨਹੀਂ ਆਇਆ ਅਮਨਦੀਪ ਸਿੰਘ ਪੁੱਤਰ ਗੁਰਮੇਲ ਸਿੰਘ ਦੁਲਤਪੁਰ ਇਹ ਵੀ ਧੂਰੀ ਦੇ ਵਿੱਚ ਹੈ ਇਹ ਵੀ ਕਹਿੰਦੇ ਆ ਕਿ ਸਾਡੇ ਕੋਈ ਪਟਵਾਰੀ ਨਹੀਂ ਅਜੇ ਤੱਕ ਆਇਆ ਸੋ ਮੇਰੀ ਡੀਸੀ ਧੂਰੀ ਨਾਲ ਡੀਸੀ ਸੰਗਰੂਰ ਨਾਲ ਗੱਲ ਕਰੇ ਹੈਲੋ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਜੀ ਅੱਛਾ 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 ਸਰ ਮੈਂ ਨਾ ਤੁਹਾਨੂੰ ਭੇਜਦਾ ਸੀ ਐਮ ਸਾਹਿਬ ਤੁਹਾਡੇ ਨਾਲ ਹੋਣਗੇ ਤੁਸੀਂ ਬਿਜੀ ਹੋ ਗਏ ਜਿੱਥੇ ਅਜੇ ਤੱਕ ਆਪਣੇ ਪਟਵਾਰੀ ਗਏ ਨੀ ਗਰਦਾਵਰੀ ਵਾਸਤੇ ਹਾਂ ਇੱਥੇ ਭੇਜਿਓ ਅੱਜ ਇੱਥੇ ਫ੍ਰੀ ਹੋ ਗਏ ਨਾ ਸੀ ਐਮ ਸਾਹਿਬ ਤੋਂ ਅੱਗੇ ਮੁਕਤਸਰ ਦੇ ਪਿੰਡ ਆ ਜੀ ਜਗਦੀਸ਼ ਸਿੰਘ ਸਪੁੱਤਰ ਚੰਦਨ ਸਿੰਘ ਪਿੰਡ ਕਲਮ ਪੱਟੀ ਕਲਮ ਪੱਟੀ ਤਹਿਸੀਲ ਮਲੋਟ ਇਹ ਵੀ ਕਹਿੰਦੇ ਆ ਜੀ ਸਾਡੇ ਕੋਈ ਬੰਦਾ ਜਿਹੜਾ ਅਜੇ ਤੱਕ ਗਰਦਾਵਰੀ ਕਰਨ ਨਹੀਂ ਆਇਆ ਇੱਕ ਜ਼ਿਲ੍ਹਾ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਪਿੰਡ ਧੂਲਕੋਟ ਤਹਿਸੀਲ ਗਿੱਦੜਵਾ ਜ਼ਿਲ੍ਹਾ ਮੁਕਤਸਰ ਇਹ ਵੀ ਕਹਿੰਦੇ ਆ ਸਾਡੇ ਕੋਈ ਗਰਦਾਵਰੀ ਵਾਲਾ ਨਹੀਂ ਆਇਆ ਬਲਜੀਤ ਸਿੰਘ ਪੁੱਤਰ ਜਗਿੰਦਰ ਸਿੰਘ ਪਿੰਡ ਨੂਰਪੁਰੀ ਜ਼ਿਲ੍ਹਾ ਮੁਕਤਸਰ ਸਾਹਿਬ ਇਹ ਵੀ ਕਹਿੰਦੇ ਸਾਡੇ ਕੋਈ ਮਤਲਬ ਕੋਈ ਅਜੇ ਤੱਕ ਪਟਵਾਰੀ ਨਹੀਂ ਆਇਆ ਜੀ ਮੁਕਤਸਰ ਜ਼ਿਲ੍ਹੇ ਡੀ ਸਾਹਿਬ ਨਾਲ ਗੱਲ ਕਰਾਂ ਹਾਂ ਡੀ ਸਾਹਿਬ ਹਾਂ ਸਰ ਮੈਂ ਤੁਹਾਨੂੰ ਤਿੰਨ ਪਿੰਡਾਂ ਦਾ ਭੇਜ ਰਿਹਾ ਮਲੋਟ ਦੇ ਪਿੰਡ ਕਰਮ ਪੱਟੀ ਹਾਂ ਇੱਕ ਧੂਲਕੋਟ ਤਹਿਸੀਲ ਗਿੱਦੜਵਾ ਹਾਂ ਇੱਕ ਨੂਰਪੁਰੀ ਪਿੰਡ ਹੈ ਮੁਕਤਸਰ ਸਾਹਿਬ ਚ ਇਹ ਸਰ ਚੈੱਕ ਕਰੋ ਤਿੰਨਾਂ ਪਿੰਡਾਂ ਚ ਅਜੇ ਤੱਕ ਪਟਵਾਰੀ ਨਹੀਂ ਗਏ ਹਾਂ ਕਹਿ ਕੇ ਇਹਨਾਂ ਪਿੰਡਾਂ ਦੇ ਵਿੱਚ ਗਰਦਾਵਰੀ ਜਿਹੜੀ ਕੰਪਲੀਟ ਕਰਾ ਦਿਓ ਠੀਕ ਹੈ ਓਕੇ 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 ਬਾਏ ਫਿਰੋਜ਼ਪੁਰ ਦੇ ਵਿੱਚ ਪਿੰਡ ਮਈਆ ਵਾਲਾ ਕਲਾਂ ਇੱਥੇ ਵੀ ਕਹਿੰਦੇ ਆ ਕਿ ਸਾਡੇ ਕੋਈ ਗਰਦਾਵਰੀ ਨਹੀਂ ਆਇਆ ਫਿਰੋਜ਼ਪੁਰ ਦਾ ਪਿੰਡ ਪਹਿੇ ਵਾਲੀ ਅਜਮੇਰ ਸਿੰਘ ਹੋਣੀ ਗੁਰਦੇਵ ਸਿੰਘ ਅਜਮੇਰ ਸਿੰਘ ਹੋਣੀ ਇਹ ਵੀ ਕਹਿੰਦੇ ਆ ਕਿ ਸਾਡੇ ਪਿੰਡ 'ਚ ਕੋਈ ਜਿਹੜਾ ਨਹੀਂ ਆਇਆ ਇੱਕ ਹੈਗਾ ਰੁਕਰੀ ਵਾਲਾ ਪਿੰਡ ਇੱਥੇ ਸਤਨਾਮ ਸਿੰਘ ਹੋਣੀ ਤਿੰਨ ਪਿੰਡਾਂ 'ਚ ਇੱਥੇ ਵੀ ਕੋਈ ਪਟਵਾਰੀ ਜਿਹੜਾ ਨਹੀਂ ਪਹੁੰਚਿਆ ਗੱਲ ਕਰਾਓ ਜੀ ਡੀ ਸਾਹਿਬ ਨਾਲ ਡੀ ਸਾਹਿਬ ਸਤਿ ਸ਼੍ਰੀ ਅਕਾਲ ਕੀ ਹਾਲ ਜੇ ਹਾਂ ਇੱਕ ਪਿੰਡ ਮਈਆ ਵਾਲਾ ਜੇ ਹਾਂ ਇੱਕ ਪਿੰਡ ਹੈਗਾ ਪਹਿੇ ਵਾਲੀ ਹਾਂ ਜੀਰੇ ਚ ਹਾਂ ਇੱਕ ਰੁਕੜੀ ਵਾਲਾ ਜੇ ਹਾਂ ਰੁਕੜੀ ਹਾਂ ਇਹਨਾਂ ਤਿੰਨਾਂ ਪਿੰਡਾਂ ਅਜੇ ਤੱਕ ਆਪਣੇ ਪਟਵਾਰੀ ਨਹੀਂ ਗਏ ਤੇ ਪਲੀਜ਼ ਇਹ ਪਤਾ ਕਰੋ ਹਾਂ ਇਹਨਾਂ ਨੂੰ ਭੇਜੋ ਅੱਜ ਹੀ ਇਹ ਜਿਹੜੀ ਨਾ ਕੰਪਲੀਟ ਹੋਣੀ ਚਾਹੀਦੀ ਹਾਂ ਠੀਕ ਹੈ ਓਕੇ ਬਾਏ ਹੁਸ਼ਿਆਰਪੁਰ ਤੋਂ ਪਿੰਡ ਦਊਵਾਲ ਡਾਕਖਾਨਾ ਪਿਪਲੀ ਵਾਲਾ ਜ਼ਿਲ੍ਹਾ ਹੁਸ਼ਿਆਰਪੁਰ ਇੱਥੇ ਵੀ ਗਰਦਾਵਰੀ ਕਰਨ ਕੋ ਗਿਆ ਇੱਕ ਹੈਗਾ ਦੁਗਰੀਵਾਣਾ ਤਹਿਸੀਲ ਬਕੇਰੀਆਂ ਕਸ਼ਮੀਰ ਸਿੰਘ ਹੋਣੀ ਕਹਿੰਦੇ ਇੱਥੇ ਵੀ ਕੋਈ ਨਹੀਂ ਆਇਆ ਡੀ ਸੀ ਹੁਸ਼ਿਆਰਪੁਰ ਨਾਲ ਗੱਲ ਕਰਾਂ ਜੀ
ਕਰੋ ਮੈਡਮ ਗੱਲ। ਹੈਲੋ, ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਹੋ? ਬਿਲਕੁਲ ਠੀਕ ਸਰ, ਜੀ ਸਰ। ਹਾਂ, ਇੱਕ ਤੁਹਾਡੇ ਕੋਲ ਦਊਵਾਲ ਪਿੰਡ ਦੇ ਦਊਵਾਲ, ਜੀ ਸਰ, ਹਾਂ, ਹੁਸ਼ਿਆਰਪੁਰ ਚ, ਇੱਥੇ ਅਜੇ ਤੱਕ ਆਪਣਾ ਕੋਈ ਪਟਵਾਰੀ ਨਹੀਂ ਪਹੁੰਚਿਆ। ਸਰ ਹਾਂ, ਗਰਦਾਵਰੀ ਲਈ? ਹਾਂ, ਗਰਦਾਵਰੀ ਲਈ ਸਰ ਮੈਂ ਕਰਾ ਲੈਂਦੀ ਹਾਂ। ਹਾਂ, ਇੱਕ ਦੁਗਰੀ ਅਵਾਣਾ ਪਿੰਡ ਦੇ ਮਕੇਰੀਆ ਦੇ ਲਾਗੇ। ਦੁਗਰੀ ਅਵਾਣਾ, ਠੀਕ ਹੈ ਸਰ। ਹਾਂ, ਇੱਥੇ ਵੀ ਕੋਈ ਨਹੀਂ ਪਹੁੰਚਿਆ, ਦੋ ਪਿੰਡ ਆ, ਬਾਕੀ ਤੁਹਾਡਾ ਕੰਮ ਸਹੀ ਆ। ਹਾਂ, ਲੈ ਲਓ ਲੈ ਲਓ, ਸ਼ਾਮ ਤੱਕ ਕਰਾ ਦੋ, ਸ਼ਾਮ ਤੱਕ ਕਰਾ ਦੋ। ਓਕੇ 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 ਬਾਏ, ਓਕੇ ਬਾਏ, ਓਕੇ ਬਾਏ, ਓਕੇ ਓਕੇ ਓਕੇ। ਇੱਕ ਨਵੇਂ ਸ਼ਹਿਰ ਤੋਂ ਆਇਆ ਜੀ ਮਹਿਮੂਦਪੁਰਾ, ਗੜਾ ਤਹਿਸੀਲ ਬਲਾ ਚੌਰ, ਇੱਥੇ ਵੀ ਕਹਿੰਦੇ ਆ ਜੀ ਪਾਸ ਸਲਾਮ ਹੋਣੀ ਕਿ ਸਾਡੇ ਪਿੰਡ ਦੇ ਵਿੱਚ ਅਜੇ ਤੱਕ ਰਾਜੀ ਆ ਰਹੇ ਆ। ਗੱਲ ਕਰਾਂ ਜੀ ਨਵਾਂ ਸ਼ਹਿਰ ਦੇ ਡੀਸੀ ਨੇ, ਨਵਜੋਤ ਰਾਵਾ ਜੀ। ਡੀ ਸਰ, ਸਤਿ ਸ਼੍ਰੀ ਅਕਾਲ। ਗੁੱਡ ਗੁੱਡ ਗੁੱਡ, ਤੁਸੀਂ ਸੁਣਾਓ, ਠੀਕ ਹੋ? ਹਾਂ, ਮਹਿਮੂਦਪੁਰਾ ਹੈ ਜਿੱਥੇ ਅਜੇ ਤੱਕ ਆਪਣਾ ਕੋਈ ਬੰਦਾ ਨੀ ਪਹੁੰਚਿਆ। ਹਾਂ, ਮਹਿਮੂਦਪੁਰਾ ਜਿੱਥੇ, ਹਾਂ, ਗਰਦਾਵਰੀ ਵਾਸਤੇ ਕੋਈ ਬੰਦਾ ਨੀ ਪਹੁੰਚਿਆ, ਠੀਕ ਹੈ? ਹਾਂ ਹਾਂ ਹਾਂ, ਅੱਜ ਕਰਵਾ ਦੋ। ਹਾਂ, ਓਕੇ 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 ਓਕੇ। ਇੱਕ ਗੁਰਮੀਤ ਸਿੰਘ ਹੋਣੀ ਹੈ, ਗੁਰਮੀਤ ਸਿੰਘ ਸਾਨੂੰ ਪੂਲਾ ਸਿੰਘ ਵਿਲੇਜ ਸੁਲਤਾਨਪੁਰ, ਇਹ ਖੜੜ ਦੇ ਲਾਗੇ ਪੈਂਦਾ ਜੀ, ਡੀਸੀ ਮੋਹਾਲੀ ਨਾਲ ਗੱਲ ਕਰਾਇਓ। ਹਾਂ, ਹੈਲੋ, ਸਤਿ ਸ਼੍ਰੀ ਅਕਾਲ ਜੀ, ਡੀ ਸਰ ਠੀਕ ਹੋ? ਹਾਂ, ਸੁਲਤਾਨਪੁਰ ਪਿੰਡ ਆ ਤੁਹਾਡੇ ਕੋਲ ਖੜੜ ਦੇ ਵਿੱਚ। ਹੈਲੋ, ਹਾਂ, ਸੁਲਤਾਨਪੁਰ, ਹੈਲੋ, ਹਾਂਜੀ ਸੁਲਤਾਨਪੁਰ ਆ ਮੈਡਮ ਪਿੰਡ, ਇੱਥੇ ਕੋਈ ਪਟਵਾਰੀ ਨਹੀਂ ਗਿਆ ਆਪਣਾ, ਤੇ ਪਲੀਜ਼ ਅੱਜ ਇੱਥੇ ਜਿਹੜਾ ਨਾ ਤੁਸੀਂ ਗਰਦਾਵਰੀ ਕਰਵਾ ਦਿਓ। ਹਾਂ, ਕਰਵਾ ਦਿਓ, ਕਰਵਾ ਦਿਓ, ਅੱਜ ਕਰਵਾ ਦਿਓ। ਹਾਂ, ਓਕੇ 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 ਓਕੇ। ਰੋਪੜ ਗੱਲ ਕਰਾਓ ਜੀ, ਇਹ ਪਿੰਡ ਮਹਿਆ ਤਹਿਸੀਲ ਅਨੰਦਪੁਰ ਸਾਹਿਬ, ਇਹ ਰੋਪੜ ਦੇ ਵਿੱਚ ਪੈਂਦਾ ਜੀ, ਇਹ ਵੀ ਕਹਿੰਦੇ ਗਰਦਾਵਰੀ ਦੀ ਹੋਈ, ਰਤਨ ਸਿੰਘ ਹੋਣੀਆਂ। ਹਾਂ, ਡੀ ਸਰ ਸਤਿ ਸ਼੍ਰੀ ਅਕਾਲ। ਹਾਂ, ਕੀ ਹਾਲ ਜੇ? ਪਿੰਡ ਮਹਿਆ ਤੁਹਾਡੇ ਕੋਲ ਤਹਿਸੀਲ ਅਨੰਦਪੁਰ, ਹਾਂ, ਇੱਥੇ ਰਤਨ ਸਿੰਘ ਹੋਣਾ ਨੇ ਮੈਨੂੰ ਫੇਸਬੁੱਕ ਤੇ ਲਿਖ ਕੇ ਭੇਜਿਆ ਜੇ ਕਿ ਉਹਨਾਂ ਦੀ ਕੋਈ ਗਰਦਾਵਰੀ ਨਹੀਂ ਕਰਨੀ, ਉਹਨਾਂ ਦੀ ਕਾਫੀ ਫਸਲ ਖਰਾਬ ਹੋਈ ਹੈ। ਹਾਂ, ਨਹੀਂ ਨਹੀਂ ਨਹੀਂ, ਬਾਕੀ ਬਾਕੀ ਠੀਕ ਹੈ, ਸ਼ਿਕਾਇਤ ਵੀ ਇੱਕ ਹੀ ਆਈ ਹੈ, ਪਤਾ ਕਰ ਲਓ ਬਸ। ਹਾਂਜੀ ਮਿਆ ਪਿੰਡ ਮਿਆ, ਤਹਿਸੀਲ ਅਨੰਦਪੁਰ ਚ ਆ, ਰਤਨ ਸਿੰਘ ਹੋਣੀ ਆ। ਹਾਂ, ਕਦੋ ਕਦੋ, ਓਕੇ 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 ਬਾਏ, ਓਕੇ ਓਕੇ ਬਾਏ, ਓਕੇ ਬਾਏ। ਇਹ ਜੀ ਮਤਲਬ ਜਿਹੜਾ ਪਠਾਨਕੋਟ ਤੋਂ ਆ, ਇਹ ਪਿੰਡ ਜਾਨ ਚੱਕ ਹੈ ਜੀ, ਪਠਾਨਕੋਟ ਦੇ ਡੀ ਸਾਹਿਬ ਨਾਲ ਗੱਲ ਕਰਾਇਆ, ਇੱਥੇ ਵੀ ਇੱਕ ਹੀ ਹੈ। ਹਾਂ, ਪਠਾਨਕੋਟ ਡੀ ਸੀ ਹਲਬੀਰ ਸਿੰਘ ਹੋਣੀ ਇੱਥੇ। ਚੁੱਕਿਆ ਜੀ ਫਤਿਹਗੜ੍ਹ ਸਾਹਿਬ ਕਦੋਂ ਆਉਂਦੇ ਸਰ? ਇਹ ਪਿੰਡ ਚ ਨਾਲੋ ਜੇ ਉੱਥੇ ਰਣਜੀਤ ਸਿੰਘ ਹੋਣੀ ਕਹਿੰਦੇ ਆ, ਇੱਥੇ ਕੋਈ ਨੀ ਆਇਆ, ਅਮਰਤਪਾਲ ਸਿੰਘ ਪਿੰਡ ਤੂਰ, ਉਹ ਵੀ ਕਹਿੰਦੇ ਇੱਦਾਂ ਹੀ ਆਇਆ, ਔਰ ਜਤਿੰਦਰ ਸਿੰਘ ਪਿੰਡ ਮਹਿੰਦਪੁਰ ਤਹਿਸੀਲ ਚ ਨਾਲ, ਇਹ ਵੀ ਕਹਿੰਦੇ ਆ ਫਤਿਹਗੜ੍ਹ ਸਾਹਿਬ। ਹੈਲੋ, ਹਾਂਜੀ ਹਾਂਜੀ, ਡੀ ਸਾਹਿਬ ਕੀ ਹਾਲ ਜੇ? ਹਾਂ, ਇੱਕ ਚਨਾਲੋ ਪਿੰਡ ਆ ਤੁਹਾਡੇ ਕੋਲ, ਹਾਂ, ਇੱਕ ਹਿੰਮਤਗੜ੍ਹ, ਹਾਂ, ਤੇ ਇੱਕ ਮੁਹੰਮਦੀਪੁਰ, ਹਾਂ, ਤਿੰਨ ਪਿੰਡਾਂ ਚੋਂ ਬਸ ਸ਼ਿਕਾਇਤ ਆਈ ਆਪਾਂ ਨੂੰ ਵੀ ਇੱਥੇ ਮਤਲਬ ਜੇ ਪਟਵਾਰੀ ਨੀ ਪਹੁੰਚਿਆ ਗਰਦਾਵਰੀ ਵਾਸਤੇ।
अच्छा सर, मैं हुने चेक हाँ कर रही बाकी हूँ। ठीक है काम, इतने चेक करो एक। हाँ ओके ठीक है सर, ठीक है, ठीक ओके भाई, ओके भाई, ओके भाई। लुधियाने तो ये बख्शीश सिंह होनी है पिंड शेरिया सब तहसील माछीवाड़ा, हरदीप सिंह होनी है पिंड मंडियाला खुरद तहसील समराला, बेअंत सिंह पुत्र सुजन सिंह पिंड कोठा पोना तहसील जगराओं। हाँ एक मिनट गल करा जी। मैडम जी सत श्रीकाल। हाँ जी सत श्रीकाल सर। के ये अपने को ना तीन पिंडां दी कंप्लेंट आई है फेसबुक ते। सर हाँ एक शेरिया पिंड है सब तहसील मासीवाड़ा च। शेरिया? हाँ शेरिया। ओके। एक पिंड है जी मंडियाला खुर्द। मंडियाला खुर्द? हाँ ये समराले लागे जी। ओके। एक एक कोठा पोना। कोठा पोना ठीक है, ये जगराओं लागे जी। ठीक है, बस बाकी ता सारा काम जे तीन पिंडा चो इन्हों बंद फेसबुक से शिकायत की साड़ी गिरदावरी नहीं हुई। कंप्लेंट की विजिट करा दो उत्थे भेजोगे। ਤੁਸੀਂ ਬਹੁਤ ਤਗੜੇ ਡੀਸੀ ਜੇ, ਪਰ ਗੱਲ ਇਹ ਕਿ ਜੇ ਕੋਈ ਆਪਾਂ ਨੂੰ ਫੇਸਬੁੱਕ ਤੇ ਕਹਿੰਦਾ ਤੇ ਸਾਡੀ ਡਿਊਟੀ ਆ ਕੇ ਆਪਾਂ ਉਹਨਾਂ ਦੀ ਸ਼ਿਕਾਇਤ ਦੂਰ ਕਰੀਏ। ਸਰ ਤੁਸੀਂ ਮੰਨੋਗੇ ਨਹੀਂ, ਇਹਨਾਂ ਨੇ ਨਾ 100 ਕਰੋੜ ਦਾ ਮਾਮਲਾ ਬਣਾਇਆ ਸੀ, ਹੁਣ ਮੈਨੂੰ ਕਹਿੰਦੇ 3 ਕਰੋੜ ਦਾ ਹੋ ਗਿਆ ਹੈ। ਮਤਲਬ ਇੰਨਾ ਘਪਲਾ ਸਰ, ਇੰਨਾ ਘਪਲਾ। ਹਾਂ, ਤੇ ਉਹ ਮੈਂ ਤੁਹਾਨੂੰ ਸਾਨੂੰ ਪਤਾ ਲੱਗਿਆ ਹੋਣਾ, ਮੈਂ ਗੁੱਜਰ ਸਰ ਨਾਲ ਗੱਲ ਕਰਕੇ ਤੇ ਮੈਂ ਡਾਇਰੈਕਟਰ ਐਗਰੀਕਲਚਰ ਨਾਲ ਗੱਲ ਕਰਕੇ ਸਟੇਟ ਟੀਮ ਬੁਲਾਈ ਇੱਥੇ ਤਾਂ ਜਾ ਕੇ ਠੀਕ ਹੋਏ ਸਾਰੇ। ਹਾਂ ਨਹੀਂ ਦੱਸਿਆ, ਉਹਨਾਂ ਨੇ ਮੈਨੂੰ ਦੱਸਿਆ ਦੱਸਿਆ ਕੋਈ ਨਹੀਂ। ਇਹ ਜਿਹੜੇ ਪਿੰਡਾਂ ਦੀ ਸ਼ਿਕਾਇਤ ਮੈਂ ਤੁਹਾਨੂੰ ਭੇਜਦਾ ਇਹਦਾ, ਇਹ ਤੁਸੀਂ ਆਪ ਚੈੱਕ ਕਰਾ ਲਓ। ਮੈਂ ਸਰ ਚੈੱਕ ਕਰਦੇ ਬਿਲਕੁਲ। ਓਕੇ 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 ਓਕੇ। ਬਠਿੰਡਾ ਦਾ ਪਿੰਡ ਹੈ ਜੀ ਮਹਿਮਾ ਸੱਜਾ, ਇੱਥੇ ਜੰਗ ਸਿੰਘ ਹੋਣੀ ਆ, ਇਹ ਵੀ ਕਹਿੰਦੇ ਆ ਕਿ ਸਾਡੇ ਪਿੰਡ ਗੁਰਦਾਵਰੀ ਵਾਲਾ ਨਹੀਂ ਆਇਆ। ਇੱਕ ਇੱਕ ਮਹਿਮਾ ਸਿੰਘ ਪੁੱਤਰ ਸ਼ੇਰ ਸਿੰਘ ਪਿੰਡ ਮਸਾਣਾ ਬਲਾਕ ਸੰਗਤ, ਇਹ ਵੀ ਕਹਿੰਦੇ ਆ ਕਿ ਸਾਡੇ ਨਹੀਂ ਆਇਆ। ਸਰ ਕੀ ਹਾਲ ਜੇ? ਬਾਕੀ ਤੇ ਠੀਕ ਹੋ ਗਿਆ। ਇੱਕ ਮਹਿਮਾ ਸਰਜਾ ਪਿੰਡ ਹੈ ਸਰ, ਇਹ ਜਿਹੜਾ ਹੈਗਾ ਮਹਿਮਾ ਸਰਜਾ ਦਾ, ਇੱਥੇ ਵਿਜ਼ਿਟ ਵੀ ਆਪਾਂ ਕਰਾਈ ਸੀ, ਮੈਂ ਤਹਿਸੀਲਦਾਰ ਵੀ ਭੇਜਿਆ, ਏਡੀ ਵੀ ਭੇਜਿਆ। ਹਾਂ ਇਹਨਾਂ ਦਾ ਇਸ਼ੂ ਇਹ ਹੈ ਸਰ, ਇਹ ਕਹਿੰਦੇ ਕਿ ਜਾਂ ਤਾਂ ਸਾਰੇ ਪਿੰਡ ਨੂੰ ਇੱਕ ਜਿਹਾ ਹੀ ਦਿਓ, ਨਹੀਂ ਤਾਂ ਕਿਸੇ ਨੂੰ ਮਤ ਦਿਓ। ਉਹ ਤਾਂ ਹੋ ਨਹੀਂ ਸਕਦਾ ਨਾ ਸਰ, ਜਿਹੜਾ ਖਰਾਬ ਹੈ ਉਹੀ ਦੇਵਾਂਗੇ। ਨਾ ਜਿਹੜਾ ਖਰਾਬ ਹੈ ਉਹਨੂੰ ਦੇਣਾ, ਆਪਾਂ ਕਿਸੇ ਨੂੰ ਕਿਸੇ ਦੀ ਗੱਲ ਨਹੀਂ ਮੰਨਣੀ ਹੈ। ਇਹਨਾਂ ਨੇ ਸਰ ਸਾਰੇ ਬੰਦੇ ਉੱਥੇ ਚਾਲ ਸਾਰੇ ਫੜ ਲਏ, ਫਿਰ ਮੈਂ ਤਹਿਸੀਲਦਾਰ ਨੂੰ ਵੀ ਭੇਜਿਆ, ਆਪਣਾ ਐਗਰੀਕਲਚਰ ਆਫਿਸਰ ਚੀਫ ਐਗਰੀਕਲਚਰ ਆਫਿਸਰ ਨੂੰ ਵੀ ਭੇਜਿਆ, ਆਪਾਂ ਸਾਰਾ ਚੈੱਕ ਕਰ ਲਿਆ ਉੱਥੇ ਸਰ। ਇਹ ਕਰਨ ਹੀ ਨਹੀਂ ਦਿੰਦੇ, ਇਹ ਕਹਿੰਦੇ ਸਾਰੇ ਪਿੰਡ ਨੂੰ ਦੋ, ਚਾਹੇ ਖਰਾਬ ਹੈ ਜਾਂ ਨਹੀਂ ਸਰ, ਉਹ ਤਾਂ ਆਪਾਂ ਕਰ ਨਹੀਂ ਸਕਦੇ, ਗਲਤ ਕਰ ਰਹੇ ਹਾਂ। ਨਹੀਂ ਦੀਦੀ ਆਪਾਂ ਗਲਤ ਕੰਮ ਨਹੀਂ ਕਰਨਾ ਜੀ, ਜਿੱਥੇ ਕਿਸੇ ਦਾ ਖਰਾਬਾ ਹੋਇਆ, ਜਿਸ ਕਿਸਾਨ ਦਾ ਨੁਕਸਾਨ ਹੋਇਆ ਉਹਨੂੰ ਆਪਾਂ ਮੁਆਵਜ਼ਾ ਦੇਣਾ ਹੀ ਦੇਣਾ, ਪਰ ਆਪਾਂ ਗਲਤ ਕਿਸੇ ਨੂੰ ਨਹੀਂ ਦੇਣਾ। ਉੱਥੇ ਸਰ 15 ਏਕੜ ਜ਼ਮੀਨ ਸੀਗੀ ਜਿੱਥੇ ਆਪਾਂ ਫਿਰ ਖੁਦ ਲੱਭ ਕੇ ਉੱਥੇ ਚਲੇ ਗਏ, ਉੱਥੇ ਖਰਾਬ ਸੀਗਾ 15 ਏਕੜ ਦਾ, ਉਹ ਆਪਾਂ ਫੜ ਲਿਆ, ਫਿਰ ਇਹਨਾਂ ਨੂੰ ਉੱਥੇ ਕਾਲ ਕਰਕੇ ਸਾਰਿਆਂ ਨੂੰ ਕਹਿ ਵੀ ਦਿੱਤਾ, ਵੀਡੀਓ ਵੀ ਬਣਾਈ। ਹਾਂ ਜੇ ਕਿਸੇ ਨੂੰ ਵੀ ਲੱਗਦਾ ਹੈ ਕਿ ਹੋਰ ਕਿਸੇ ਜਗ੍ਹਾ ਖਰਾਬ ਆਇਆ, ਸਾਡੀ ਟੀਮ ਇੱਥੇ, ਦੱਸੋ ਕਿੱਥੇ ਜਾਣਾ ਹੈ। ਕੋਈ ਗੱਲ ਨਹੀਂ ਨਹੀਂ ਸਾਰਿਆਂ ਨੂੰ ਦੇ, ਖੁਦ ਹੀ ਜ਼ਬਰਦਸਤੀ ਕਰ ਰਿਹਾ ਸਰ। ਨਹੀਂ ਨਹੀਂ ਜ਼ਬਰਦਸਤੀ ਨਹੀਂ ਦੇਣਾ ਕਿਸੇ ਕੋ, ਇੱਕ ਇੱਕ ਪਿੰਡ ਮਸਾਣਾ ਤੁਹਾਡੇ ਕੋਲ ਸੰਗਤ ਬਲਾਕ ਦੇ ਵਿੱਚ। ਬਿਲਕੁਲ ਸਰ। ਹਾਂ ਇੱਥੋਂ ਵੀ ਇੱਕ ਸ਼ਿਕਾਇਤ ਆਈ ਹੈ, ਮੈਂਬਰ ਸਿੰਘ ਹੈ ਕੋਈ ਬੰਦਾ, ਉਹਨੇ ਕਿਹਾ ਕਿ ਮੇਰੀ ਗੁਰਦਾਵ ਦੀ ਹੋਈ। ਸਰ ਉਹ ਮੈਨੂੰ ਮਿਲ ਲੈਣ, ਮੈਂ ਹੁਣੇ ਭੇਜਣਾ, ਅਦਰਵਾਈਜ਼ ਲਖਾਣਾ ਦਾ ਤਾਂ ਸਾਰਾ ਹੋ ਗਈ ਗਿਰਦਾਵਰੀ। ਮਸਾਣਾ ਮਸਾਣਾ ਸਰ ਮਸਾਣਾ। ਮਸਾਣਾ ਵੀ ਹੋ ਗਈ ਸਰ, ਸਾਰੀ ਗਿਰਦਾਵਰੀ ਮੇਰੀ 100% ਕੰਪਲੀਟ ਹੋ ਗਈ। ਮੈਂ ਮੈਂ ਕਿਸੇ ਨੂੰ ਕੋਈ ਵੀ ਇੱਦਾਂ ਜੋ ਮੇਰੇ ਕੋਲ ਆ ਜਾਏ। ਮੈਂ ਤੁਹਾਨੂੰ ਨੰਬਰ ਦੇ ਬੰਦੇ ਦਾ ਨਾਮ ਕਿਹਦਾ ਭੇਜ ਦੇਣਾ, ਇਹਨਾਂ ਤੁਸੀਂ ਆਪ ਕਾਲ ਕਰਕੇ ਪੁੱਛ ਲਓ। 100% ਸਰ ਆਫਿਸ ਭੇਜ। ਓਕੇ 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 ਬਾਈ, ਓਕੇ ਬਾਈ, ਓਕੇ ਬਾਈ। ਸਰ ਜਲੰਧਰ ਦਾ ਪਿੰਡ ਜਿਹੜਾ ਡਾਕਖਾਨਾ ਦਾ ਪਿੰਡ ਪਾਸਲਾ ਫਲੌਰ ਤਹਿਸੀਲ ਚ ਜੇ, ਇੱਥੇ ਸਿਮਰਨਜੀਤ ਸਿੰਘ ਕਹਿੰਦੇ ਆ ਕਿ ਮੇਰੀ ਜਿਹੜੀ ਉਹ ਹੋਈ ਨਹੀਂ ਗਰਦਾਵਰੀ। ਅਵਤਾਰ ਸਿੰਘ ਪੁੱਤਰ ਕੁਲਿੰਦਰ ਸਿੰਘ ਪਿੰਡ ਆਲਾ ਚੱਕ, ਇਹ ਵੀ ਕਹਿੰਦੇ ਆ ਨਹੀਂ ਹੋਈ ਜੀ। ਜਸਪ੍ਰੀਤ ਸਿੰਘ ਪਰਬਤਪੁਰਾ ਕਹਿੰਦੇ ਵੀ ਮੇਰੀ ਵੀ ਦੀ ਮਤਲਬ ਗਰਦਾਵਰੀ ਫਲੌਰ ਦੇ ਹੱਥ ਨੇ ਕੇਸ। ਹਾਂ ਜਲੰਧਰ ਨਾ ਪਹਿਲਾਂ ਜਲੰਧਰ ਲੈ ਲਓ। ਕਪੂਰਥਲਾ ਲਾ ਲਓ ਨਜ਼ਰ, ਸੁਲਤਾਨਪੁਰ ਲਾਗੇ ਪਿੰਡ ਸਚੇਤਗੜ੍ਹ ਆ, ਤੇ ਇੱਕ ਪਿੰਡ ਮੇਰੀਪੁਰ ਤਹਿਸੀਲ ਸੁਲਤਾਨਪੁਰ ਲੋਧੀ। ਸਾਹਿਬ ਕਰੇ ਜੀ ਗੱਲ? ਹਾਂਜੀ ਡੀ ਸਾਹਿਬ ਕੀ ਹਾਲ ਜੀ?
ਬਾਕੀ ਦੇ ਕੰਮ ਸਹੀ ਜੇ। ਦੋ ਕੰਪਲੇਂਟ ਤਿੰਨ ਜਿਹੜੀਆਂ ਨਾ ਇਹ ਫੇਸਬੁੱਕ ਤੇ ਪਾਈਆਂ, ਕਹਿੰਦੇ ਪਾਸਲਾ ਪਿੰਡ ਦੀ ਆ, ਇੱਕ ਅਲੀਚੱਕ ਪਿੰਡ ਆ, ਇੱਕ ਪਰਬਤਪੁਰਾ। ਇਹ ਗਰਦਾਵਰੀ ਕਹਿੰਦੇ ਸਾਡੇ ਕੋਲ ਆਉਣ ਨਹੀਂ ਆਇਆ ਕੋਈ। ਹਾਂ ਮੈਂ ਤੁਹਾਨੂੰ ਨਾ ਸਕਰੀਨਸ਼ਾਟ ਭੇਜਦਾ ਤੇ ਇਹ ਚੈੱਕ ਕਰਾ ਲਿਓ ਮੈਡਮ। ਹਾਂ ਠੀਕ, ਓਕੇ ਓਕੇ ਬਾਈ, ਓਕੇ ਬਾਈ, ਓਕੇ ਬਾਈ, ਇਹ ਭੇਜ ਦਿਓ ਡੀ ਸਾਹਿਬ ਨੂੰ। ਕਪੂਰਥਲਾ ਕਰਾਓ। ਤਿੰਨ ਪਿੰਡ ਆ, ਦੋ ਪਿੰਡ ਆ ਕਪੂਰਥਲਾ ਦੇ। ਤਰਨ ਤਾਰਨ ਕਰਾ ਲਓ। ਸਰ ਸਤਿ ਸ਼੍ਰੀ ਅਕਾਲ ਜੀ। ਸਰ ਆਪਣੇ ਕੋਲ ਨਾ ਦੋ ਕੰਪਲੇਂਟ ਆਈਆਂ ਆਨਲਾਈਨ। ਇੱਕ ਪਿੰਡ ਸੁਚੇਤਗੜ੍ਹ ਆ, ਇਹ ਕਹਿੰਦੇ ਇੱਥੇ ਸੁਲਤਾਨਪੁਰ ਲੋਧੀ ਦੇ ਲਾਗੇ ਆ, ਇਹ ਪਿੰਡ ਚ ਕਹਿੰਦੇ ਗੁਰਦਾਵਰੀ ਦੀ ਹੋਈ। ਇੱਕ ਮੈਰੀਪੁਰ ਆ, ਇਹ ਵੀ ਸੁਲਤਾਨਪੁਰ ਲੋਧੀ ਦੇ ਲਾਗੇ ਆ, ਇਹ ਵੀ ਕਹਿੰਦੇ ਆ ਵੀ ਸਾਡੀ ਗੁਰਦਾਵਰੀ। ਦੋਵੇਂ ਪਿੰਡਾਂ ਚੈੱਕ ਕਰਾ ਕੇ ਅੱਜ ਕੰਪਲੀਟ ਕਰਾ ਦੋ। ਹਾਂ ਠੀਕ ਠੀਕ ਹੈ ਜੀ, ਓਕੇ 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 ਓਕੇ। ਡੀ ਸਾਹਿਬ, ਇੱਕ ਸਰਦਾਰ ਕਸ਼ਮੀਰ ਸਿੰਘ ਪੁੱਤ ਸੁੱਚਾ ਸਿੰਘ ਹੈ, ਪਿੰਡ ਭਾਈ ਲਾਡੋ, ਤਹਿਸੀਲ ਪੱਟੀ ਆ। ਹਾਂ ਪੱਟੀ ਦੇ ਲਾਗੇ ਕੋਈ ਪਿੰਡ ਹੈ। ਇੱਕ ਲਖਵਿੰਦਰ ਸਿੰਘ ਪੁੱਤ ਸੁਦਾਗਰ ਸਿੰਘ ਹੈ, ਪਿੰਡ ਬੱਗਰੀਆਂ। ਹਾਂ ਇਹ ਤਰਨ ਤਾਰਨ ਚ ਹੈ। ਇਹ ਦੋ ਬੰਦਿਆਂ ਨੇ ਆਪਾਂ ਨੂੰ ਭੇਜਿਆ ਕਿ ਸਾਡੀ ਗਰਦਾਵਰੀ ਅਜੇ ਤੱਕ ਨੀ ਹੋਈ। ਹਾਂ ਹਾਂ ਚੈੱਕ ਕਰ ਲਿਓ ਤੇ ਇਹ ਪਲੀਜ਼ ਕਰਵਾ ਦਿਓ ਜਿਹੜੇ ਜਿਹੜੇ ਨੇ। ਠੀਕ ਹੈ, ਹਾਂ ਹਾਂ ਠੀਕ ਠੀਕ ਓਕੇ ਓਕੇ। ਹੈਲੋ, ਸਤਿ ਸ਼੍ਰੀ ਅਕਾਲ ਸਰ। ਹਾਂ ਸਰ, ਇੱਕ ਤੁਹਾਡੇ ਕੋਲ ਪਿੰਡ ਹੱਥਾਂ ਜੇ, ਹਾਂ ਇੱਕ ਅਹਿਮਦਗੜ੍ਹ। ਹਾਂ ਦੋ ਪਿੰਡਾਂ ਚੋਂ ਫੇਸਬੁੱਕ ਤੇ ਕੰਪਲੇਂਟ ਕੀਤੀ ਹਰਦੀਪ ਸਿੰਘ ਤੇ ਜਗਦੀਪ ਸਿੰਘ ਨੇ ਕਿ ਉਹਨਾਂ ਦੀ ਮਤਲਬ ਜਿਹੜੀ ਆ ਇਹ ਖਰਾਬੇ ਦੀ ਜਿਹੜੀ ਆ ਨਾ ਮੁਆਵਜ਼ਾ ਮਤਲਬ ਨਹੀਂ ਹੋਈ, ਗਰਦਾਵਰੀ ਨਹੀਂ ਹੋਈ। ਅਹਿਮਦਗੜ੍ਹ। ਹਾਂ ਪਲੀਜ਼ ਭਾਜੀ ਉੱਥੇ ਤਹਿਸੀਲਦਾਰ ਸਾਹਿਬ ਨੂੰ ਜਾਂ ਕਿਸੇ ਹੋਰ ਅਫਸਰ ਨੂੰ ਭੇਜੋ, ਕੰਪਲੀਟ ਕਰਾ। ਹਾਂ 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 ਠੀਕ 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 ਓਕੇ। ਮੈਂ ਮੈਂ ਜਿਹੜੀਆਂ ਸ਼ਿਕਾਇਤਾਂ ਮੇਰੇ ਕੋਲ ਆਈਆਂ ਸੀਗੀਆਂ ਉਹ ਮੈਂ ਤੁਹਾਡੇ ਸਾਰੀਆਂ ਹੀ ਸਾਹਮਣੇ ਰੱਖੀਆਂ। ਮੈਂ ਤੁਹਾਨੂੰ ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮਤਲਬ ਜਿਹੜਾ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਸਰਕਾਰ ਮੁਆਵਜ਼ਾ ਕੱਲ੍ਹ ਤੋਂ ਦੇਣਾ ਸ਼ੁਰੂ ਕਰ ਰਹੀ ਹੈ। ਕੱਲ੍ਹ ਬੋਧ ਦੇ ਵਿੱਚ ਸੀ ਐਮ ਸਾਹਿਬ ਖੁਦ ਕਿਸਾਨਾਂ ਨੂੰ ਮੁਆਵਜ਼ੇ ਦੇ ਜਿਹੜੇ ਚੈੱਕ ਆ ਉਹ ਵੰਡਣਗੇ, ਉਹਦੇ ਤੋਂ ਬਾਅਦ ਸਾਰੇ ਪੰਜਾਬ 'ਚ ਅਸੀਂ ਵੰਡਾਂਗੇ, ਸਾਰੇ ਪੰਜਾਬ 'ਚ ਮੁਆਵਜ਼ਾ ਜਿਹੜਾ ਉਹ ਦੇਵਾਂਗੇ। ਇਸ ਕਰਕੇ ਜਿੱਥੇ ਵੀ ਕਿਤੇ ਤੁਹਾਨੂੰ ਲੱਗਦਾ, ਮੈਨੂੰ ਸ਼ਿਕਾਇਤਾਂ ਤੋਂ ਲੱਗਦਾ ਕਿ ਲਗਭਗ 99% ਗਰਦਾਵਰੀ ਦਾ ਕੰਮ ਜਿਹੜਾ ਉਹ ਕੰਪਲੀਟ ਹੋ ਗਿਆ। ਸਾਡੇ ਅਫਸਰਾਂ ਨੇ, ਸਾਡੇ ਪਟਵਾਰੀਆਂ ਨੇ, ਸਾਡੇ ਤਹਿਸੀਲਦਾਰ ਸਾਹਿਬਾਂ ਨੇ ਜਾ ਕੇ ਮੌਕੇ 'ਤੇ ਵਧੀਆ ਗਰਦੌਰੀ ਕੀਤੀ ਹੈ। ਪਰ ਫਿਰ ਵੀ ਜੇ ਕਿਤੇ ਕਿਸੇ ਦੀ ਅਜੇ ਵੀ ਗਰਦੌਰੀ ਰਹਿ ਗਈ ਹੈ ਤੇ ਮੈਂ ਵਟਸਐਪ ਨੰਬਰ ਜਿਹੜਾ ਜਾਰੀ ਕੀਤਾ ਉਦਨ ਦਾ 93093888088, ਕਿਤੇ ਵੀ ਪੰਜਾਬ ਦੇ ਕਿਸੇ ਹਿੱਸੇ 'ਚ ਜੇ ਗਰਦੌਰੀ ਨਹੀਂ ਹੋਈ। ਪਰ ਮੈਂ ਇੱਕ ਗੱਲ ਤੁਹਾਨੂੰ ਕਹਿ ਦਿੰਦਾ, ਕਿਉਂਕਿ ਸਾਡੇ ਕਈ ਪਟਵਾਰੀ ਸਾਹਿਬਾਨ ਆ ਜਿਨ੍ਹਾਂ ਕੋਲ ਬੜੇ ਪਿੰਡ ਨੇ, 6-6, 7-7 ਪਿੰਡ ਨੇ, 8-8 ਪਿੰਡ ਨੇ, ਉਹਨਾਂ ਨੂੰ ਪਹੁੰਚਦਿਆਂ ਪਹੁੰਚਦਿਆਂ ਤੁਹਾਡੇ ਕੋਲ ਟਾਈਮ ਲੱਗੂਗਾ। ਪਰ ਮੈਂ ਤੁਹਾਨੂੰ ਬਿਲਕੁਲ ਸੀਐਮ ਸਾਹਿਬ ਵੱਲੋਂ ਭਰੋਸਾ ਦਵਾਉਂਦਾ ਕਿ ਹਰ ਬੰਦੇ ਦੀ ਗਰਦੌਰੀ ਹੋਊਗੀ, ਜਾਇਜ਼ ਹੋਊਗੀ, ਕਿਸੇ ਦੀ ਗਲਤ ਗਰਦੌਰੀ ਨਹੀਂ ਹੋਊਗੀ, ਹਰ ਬੰਦੇ ਨੂੰ ਮੁਆਵਜ਼ਾ ਦਿੱਤਾ ਜਾਊਗਾ। ਜਿੰਨਾ ਉਹਦਾ ਨੁਕਸਾਨ ਹੋਇਆ, ਜੋ ਸਰਕਾਰ ਦਾ ਫੈਸਲਾ ਹੈ, ਤੁਹਾਨੂੰ ਮੁਆਵਜ਼ਾ ਜਿਹੜਾ ਕੱਲ੍ਹ ਤੋਂ ਮਿਲਣਾ ਸ਼ੁਰੂ ਹੋ ਜਾਊਗਾ। ਬਸ ਮੈਂ ਅੱਜ ਇੰਨਾ ਹੀ ਜਿਹੜਾ ਉਹ ਮਤਲਬ ਤੁਹਾਨੂੰ ਦੱਸਣਾ ਸੀ। ਮੈਂ ਆਪਣੇ ਕੰਟਰੋਲ ਰੂਮ 'ਚ ਬੈਠਾ, ਇਹ ਦੇਖੋ ਮੁੰਡੇ ਸਾਰੇ ਕੰਮ ਕਰ ਰਹੇ, ਪੂਰੇ ਪੰਜਾਬ ਦੀਆਂ ਰਿਪੋਰਟਾਂ ਲੈ ਰਹੇ ਆ। ਇਹ ਕੰਟਰੋਲ ਰੂਮ ਬਣਾਇਆ ਆਪਾਂ, ਕੋਈ ਵੀ ਸ਼ਿਕਾਇਤ ਆਉਂਦੀ ਹੈ ਉਸ ਵੇਲੇ ਮੇਰੇ ਕੋਲ ਭੇਜ ਦਿੰਦੇ ਆ,
ਕਿ ਆਹ ਸ਼ਿਕਾਇਤ ਆ ਗਈ ਜੀ, ਇਹ ਪਿੰਡ ਚੋਂ ਆ ਗਈ, ਇਹਨਾਂ ਨੇ ਆਹ ਸ਼ਿਕਾਇਤਾਂ ਮੈਨੂੰ ਦਿੱਤੀਆਂ ਕਿ ਇੱਥੋਂ ਇੱਥੋਂ ਸ਼ਿਕਾਇਤਾਂ ਆਈਆਂ ਜੀ। ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਉਹ ਚੈੱਕ ਕਰਦੇ ਹਾਂ ਕਿ ਕਿੱਦਾਂ ਮਤਲਬ ਜਿਹੜਾ ਅਸੀਂ ਕੰਮ ਕਰਦੇ ਹਾਂ, ਕਿੱਦਾਂ ਲੋਕਾਂ ਦਾ ਮਸਲਾ ਜਿਹੜਾ ਹੱਲ ਕਰਦੇ ਹਾਂ। ਸੋ ਮੈਂ ਤੁਹਾਡਾ ਸਭ ਦਾ ਤੁਸੀਂ ਟਾਈਮ ਦਿੱਤਾ, ਮੇਰੀ ਗੱਲ ਜਿਹੜੀ ਆ ਤੁਸੀਂ ਧਿਆਨ ਨਾਲ ਸੁਣੀ ਆ। ਮੈਂ ਤੁਹਾਡਾ ਸਭ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ।